मौसम ठंडा, ठंडी ठंडी हवा आ रही है, तो ठंडे ठंडे मैंगो लग जाता भी बल्ले पलवाना तेरी खैर लै गया पांच सात वाहवा क्ढन दिया है गिने तुम गिने भी पर मुश्किल है ये भला की है यदि सैडा छोटिया हाथ फस जाते हैं एक दो अभी मजा आएगा ना भिड़ो रहमान रहीम अस्सलाम वालेकुम। उम्मीद करता हूँ अल्लाह के फजल करम से आप सब दोस्त खैरियत से होंगे, फिट फाट होंगे। तो इसके साथ करते हैं आज के व्लॉग का आगाज। तो अल्हम्दुलिल्लाह बारिश में नहा रहे हैं तो मजा आ रहा है। दिल कर रहा है क्रिकेट खेलने का। बॉल किधर है क्या? कैमरामैन गया, कैमरामैन गया। बॉल फेंको कैमरामैन, फेंको बॉल। दो दिन बहुत ज्यादा गर्मी पड़ी पी है, गंदे वाली गर्मी पी, गंदे वाली दो दिन बहुत बुरा हाल था। कल का मौसम ठीक था, बादल शादल थे, कल हल्की फुल्की सी बारिश हुई है, तो आज माशाल्लाह अच्छी खासी बारिश हो गई है। अभी थोड़ी सी बारिश हो गई है कम, तो मैं आ चुका हूँ छत के ऊपर। तो बैकग्राउंड में जो मेरे सीनरी नज़र आ रही है पीछे चेक करें कैसा है, बारिश से दरख्त धुल चुके हैं, तो बहुत प्यारा बैक साइड पे बैकग्राउंड आ रहा है। आपने मेरे गांव का खूबसूरत नज़ारा चेक किया, तो ये आप परदेसी भाइयों के लिए ये मैंने छाड़ लिया है कि आप देख लें अपना गांव, ठीक है ना। तो लाइक सब्सक्राइब हम बनता जे कर दो। बारिश गई है हट, तो मैं क्या मैंगो पार्टी हो जाए, बंदे कह रहे थे मैंगो खाने हैं, तो मैं क्या मैंगो पार्टी इंजॉय करते हैं मैंगो पार्टी। तो भाई माशाल्लाह ठंडे हो गए, पिंड मैं लभ के लिया दुकाना तो किसी तो नहीं मिल रहे, एक दुकान तो मिले ने, तो कहता सी मिठे है, जो मिठे हो तो फिर उन्होंने शाबाश, ना मिठे हो तो फिर उन्होंने आहो जो समझ दे। बिस्मिल्लाह रहमान रहीम भाई स्टार्ट करो। माशाल्लाह इन्ने के ठंडे है ना कि मज़ा आ जाएगा खाने का। बिस्मिल्लाह रहमान रहीम। वाकई यार अंब मिठे, तो माशाल्लाह चिट्टा चौंसा लैके आए हैं। चिट्टा चौंसा होंदा मज़ेदार, तो चिट्टा चौंसा स्टार्ट हो गया तो यदा मज़ा वखरा ही होंदा, रहिंदा चाहते नहीं है लेकिन मज़ेदार होंदा। मौसम ठंडा, ठंडी ठंडी हवा चल, ठंडी ठंडी हवा चल रही है, तो ठंडे ठंडे मैंगो आ, मैंगो वैसे ठंडे लेकिन वैसे गर्म होंगे ने, तो मैंगो कर रहे हैं इंजॉय। तो तुहानू सोला नहीं मारी सॉरी, ए तुसी खाओ, नहीं नहीं जूठा हो गया ना, ए तुसी खाओ, लै लो लै लो लै लो लै लो, बस बस खा लो तुसी, ते हुण मैं भी खाना। माशाल्लाह अंब बहुत ही प्यारे ने, बहुत ही मिठे ने, दुकानदार ना भाई नाम देना चाहिए, हुण मेरे को है नहीं फिर देंगा उन्हें। ओए फट, वह फट के लैके आ,
ਇਹਦੇ ਉੱਤੇ ਛਿੱਲਾਂ ਰੱਖਣੀਆਂ ਇਹਨਾਂ ਨੂੰ ਸੁੱਟੀ ਜਾਓ ਇੱਥੇ ਰੱਖ ਦੋ ਇੱਧਰ ਰੱਖ ਇੱਧਰ ਰੱਖਣਾ ਇੱਥੇ ਰੱਖ ਨਹੀਂ ਡਿੱਗਦਾ ਲੈ ਇਹਦੇ ਉੱਪਰ ਰੱਖੋ ਬਾਹਰ ਫੈਂਕ ਦਿਆਂਗੇ ਸਫਾਈ ਨਿਸਫ ਅਮਾਨ ਹੈ ਪਤਾ ਨਹੀਂ ਤੁਹਾਨੂੰ ਹੋਇਆ ਪੜ੍ਹਦੇ ਕੀ ਤੁਸੀਂ ਦੱਸਦਾ ਨਹੀਂ ਹੋਇਆ ਕਾਹਦੇ ਤੇਰਾ ਮਿਰਨਾ ਵੱਡਾ ਹੁਣ ਅੰਬਾਂ 'ਚ ਮਸਰੂਫ ਹੀ ਫਿਰ ਮੈਂ ਬਹੁਤੇ ਖਾਊਂਗਾ ਛੇਤੀ ਛੇਤੀ ਖਾ ਲਾਂ ਉਹ ਖਾ ਲਈ ਭਾਈ ਜਿੰਨੇ ਮਰਜ਼ੀ ਇੰਝ ਹੀ ਆ ਨਾ ਇੰਝ ਹੀ ਆ ਇਹ ਤੁਹਾਡੀ ਕਿਸੇ ਦਿਨ ਮੈਂਗੋ ਪਾਰਟੀ ਨਾ ਕਰੀਓ ਗੇਮ ਨਾ ਕਰੀਏ ਮੈਂਗੋ ਪਾਰਟੀ 'ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਇਹਨਾਂ ਦੀ ਦੋ ਇਹਨਾਂ ਦਾ ਮੁਕਾਬਲਾ ਕਰਾਂਗੇ ਮੈਂਗੋ ਮੈਂਗੋ ਦਾ ਯਾਨੀ ਕਿ ਮੈਂਗੋ ਲੈ ਕੇ ਆਵਾਂਗੇ ਜ਼ਿਆਦਾ ਅਤੇ ਇਹਨਾਂ ਦੀ ਪਾਰਟੀ ਰੱਖਾਂਗੇ ਕਿਹੜਾ ਜ਼ਿਆਦਾ ਮੈਂਗੋ ਖਾਂਦਾ ਤੁਸੀਂ ਲਾਜ਼ਮੀ ਦੱਸਣਾ ਸਾਨੂੰ ਫਿਰ ਅਸੀਂ ਕਮੈਂਟ 'ਚ ਅਗਰ ਕਹੋਗੇ ਤਾਂ ਫਿਰ ਕਰਨੀ ਨਹੀਂ ਤਾਂ ਨਹੀਂ ਅਤੇ ਕਿੰਨੇ ਖਾਧੇ ਸੀ ਮੇਰਾ ਤਕਰੀਬਨ ਦੂਸਰਾ ਮੈਂ ਕਾਹ ਲੱਗਾ ਅੱਛਾ ਤੇਰੇ ਤੀਸਰਾ ਆ ਸਭ ਤੋਂ ਤੇਜ਼ ਚੱਲਦੇ ਆ ਅੱਛਾ ਕਲੋ ਦਾਲ ਆ ਗਿਆ ਸਾਨੂੰ ਨਾ ਇਹ ਅਸੀਂ ਅੰਬ ਲੈ ਕੇ ਆਏ ਸਾਂ ਤਕਰੀਬਨ 3 ਕਿਲੋ ਠੀਕ ਹੈ ਨਾ ਅਤੇ ਮੈਨੂੰ ਸ਼ੱਕ ਮਿਲਦਾ ਕਿਤੇ ਘਰ ਵਾਲੇ ਦਾਲ ਆ ਲਿਆ ਸਾਨੂੰ ਹੈ ਅਤੇ ਮਾਸ਼ਾਅੱਲਾ ਅੰਬ ਵਾਕਿਆ ਬੜੇ ਮਿੱਠੇ ਆ ਅੰਬ ਯਾਰ ਜੇ ਹੋਏ ਨਾ ਹੋਰ ਉਹਦੇ ਕੋਲ ਲੈ ਕੇ ਆਏ ਮਜ਼ੇ ਦੇ ਨੇ ਵਾਹ ਮੇਰੇ ਕਹਿੰਦਾ ਤੂੰ 3 ਖਾ ਲਿਆ ਤੂੰ ਦੂਸਰਾ ਆ ਚੌਥਾ ਮੇਰਾ ਝੂਠ ਨਾ ਮਾਰ ਗਿਟਕਾ ਮੈਲ ਅੱਛਾ ਮਾਸ਼ਾਅੱਲਾ ਗੇੜੇ ਬਾਜ਼ ਆਦਮੀ ਬਹੁਤ ਸ਼ੁਕਰੀਆ ਇਹਨਾਂ ਦਾ ਕਿਤੇ ਮੁਕਾਬਲਾ ਕਰਾਉਂਦੇ ਹਾਂ ਅੰਬਾਂ ਦਾ ਭਲਾ ਕਿਹੜੇ ਬੋਧੇ ਖਾਂਦਾ ਉਹ ਤਾਂ ਇੱਕ ਬੰਦਾ ਹੈ ਨਹੀਂ ਇੱਕ ਬੰਦਾ ਸਾਡਾ ਚਲਾ ਗਿਆ ਅੱਜ ਉਹ ਅੰਬਾਂ ਦਾ ਯਕੀਨ ਆ ਨਹੀਂ ਤੇ ਉਹ ਅੰਬਾਂ ਦਾ ਬਹੁਤ ਮਰ ਮਿਟਦਾ ਹੁਣ ਉਹਨੇ ਮੁਕਾ ਦੇਣੇ ਸੀ ਸਾਰਿਆਂ ਮੈਂਗੋ ਖਾ ਲਿਆ ਜ਼ਿਆਦਾ ਹੁਣ ਆਉਂਦੇ ਅਸੀਂ ਨਾ ਵੇਟ ਕਰਨ ਲੱਗੇ ਹਾਂ ਵੇਟ ਵੇਟ ਚੁੱਕਣ ਲੱਗੇ ਹਾਂ ਚਲੋ ਜੀ ਲਾ ਜਾਂਦਾ ਵੀ ਬੱਲੇ ਉਹ ਭਲਵਾਨਾ ਉਹ ਤੇਰੀ ਖਰ ਲੈ ਗਿਆ ਤਾਂ ਉਹ ਲੈ ਗਿਆ ਉਹ ਲੈ ਗਿਆ ਜੀ ਓਏ ਇੱਕੋ ਹੀ ਉਹ ਵੇਖੀ ਇਹਨਾਂ ਪਲੇਟਾਂ ਦੇ ਲਏ ਹੋਏ ਨਾ ਵੇ ਇਹ 14-15 ਹਜ਼ਾਰ ਦੀ ਪਲੇਟ ਇੱਕ ਆ ਚੱਲ ਹੁਣ ਆ ਗਈ ਭਾਈ ਅਹਿਮਦ ਦੀ ਵਾਰੀ ਅਹਿਮਦ ਲੱਗਾ ਚੁੱਕਣ ਮੈਂ ਚੁੱਕ ਕੇ ਬਹੁੰਦਾ ਅੱਛਾ ਉਹ ਯਾਦ ਮੈਂ ਇੱਕ ਹੱਥ ਨਾਲ ਕੱਢ ਲੈਣੇ ਆ ਜਿਹੜੇ ਤੁਸੀਂ ਦੋਵਾਂ ਹੱਥਾਂ ਨਾਲ ਕੱਢਦੇ ਕਿੰਨੇ ਕੱਢੇ ਅਹਿਮਦ ਗਿਣੀ ਜਾਇਓ ਭਾਈ ਮੈਂ ਨਹੀਂ ਗਿਣਨ ਦਿਆ 5-7 ਵਾਹਵਾ ਕੱਢਣ ਦਿਆ ਹੈ ਗਿਣਿਓ ਤੁਸੀਂ ਕਿਣਨੇ ਵੀਵਰ ਜ਼ੋਰ ਮੇਰਾ ਹੁੰਦਾ ਕਿੰਨੇ ਵੀਵਰ ਥੱਕ ਗਿਆ ਹੈਂ ਲੱਤਾਂ ਕੰਬਣਦੀਆਂ ਜਵਾਨ ਦੀਆਂ ਥੱਲੇ ਉਹ ਰੰਗ ਵੀ ਲਾਲ ਹੋ ਗਿਆ ਮੂੰਹ ਦਾ ਰੰਗ ਲਾਲ ਹੋ ਗਿਆ ਕਿੰਨੇ ਕੱਢੇ ਗਿਣੇ ਤੂੰ ਬਾਅਦ ਵੀਡੀਓ ਨੂੰ ਵੀਵਰ ਨੇ ਵੀ ਗਿਣਨੇ ਝੂਠ ਨਹੀਂ ਬੋਲਣਾ ਹੈਗਾ ਹਾਂ ਜ਼ੋਰ ਲੱਗਣਾ ਇਹ ਕਿੰਨਾ ਕੁ ਭਾਰ ਆ ਉਹ ਚੁੱਕ ਹਾਂ ਵੱਡਾ ਵੱਡਾ ਉਹ ਨਹੀਂ ਚੁੱਕਿਆ ਇਹਦਾ ਇੱਧਰ ਆਹ ਮੈਂ ਚੁੱਕ ਕੇ ਵੇਖਣਾ ਵੀ ਕਿੱਡਾ ਕੁ ਭਾਰਾ ਬਿਸਮਿਲ੍ਲਾਹਿ ਰਹਿਮਾਨ ਰਹੀਮ ਆਹ ਵੇਟ ਆਉਂਦੇ ਬੰਦੇ ਨੂੰ ਚੁੱਕਿਆ ਜਾਂਦਾ ਇੱਕ ਮੁਸ਼ਕਿਲ ਇਹਦੇ ਵਿੱਚ ਭਲਾ ਕੀ ਆ ਇਹਦੀਆਂ ਸਾਈਡਾਂ ਛੋਟੀਆਂ ਹੱਥ ਫਸ ਜਾਂਦੇ ਆ ਇੱਕ ਦੋ ਗਿਣ 3-4-5-6-7 ਅੱਠ 9-10 ਭਾਈ ਇਹਦੇ ਮੈਂ 10 ਹੀ ਕੱਢਣੇ ਹੱਥ ਫਸਦੇ ਨੇ ਮੈਂ ਹੋਰ ਕੱਢ ਦਿੰਦਾ ਮੈਂ ਤਾਂ 50 ਕੱਢ ਦੇਣੇ ਆ ਮੈਂ ਤਾਂ 50 ਕੱਢ ਦੇਣੇ ਗੱਲ ਇਹ ਕਿ ਆੜੇ ਨਾ ਆਵੇ ਆਹ ਲੱਗਦੇ ਨਾਲ ਉਹ ਲਿਆਓ ਲੈ ਇਹ ਭਾਰਾ ਤੁਹਾਡੇ ਕੋਲ ਇੱਕ ਵੀ ਨਹੀਂ ਨਿਕਲਿਆ ਮੈਂ ਉਹਦੇ 10 ਕੱਢਦੇ ਆ ਥੋੜ੍ਹਾ ਜਿਹਾ ਸਾਹ ਲੈ ਲਾ ਚੜ ਗਿਆ ਇਹਦੇ ਚੈੱਕ ਕਰਦੇ ਉਹ ਲੈ ਆ ਇਹ ਤਾਂ ਮੈਂ ਵੇਖੀ ਕਿੰਨੇ ਮੇਰੇ ਕੋਲ ਭਾਈ ਜਿੰਨੀ ਮਰਜ਼ੀ ਕਢਾ ਲਓ ਇਹਦੇ ਇਸ ਤਰ੍ਹਾਂ ਹੱਥ ਪਾਉਣੇ ਮੇਰੇ ਹੱਥ ਗਲਤ ਪਾਏ ਅੱਗੇ ਮੈਂ ਹੱਥ ਵੀ ਗਲਤ ਪਾਏ ਸੀ ਪਹਿਲੇ ਵਾਲੇ ਮੇਰੇ ਹੱਥ ਗਲਤ ਸੀ 1-2-3 ਗਿਣ 4-5-6-7-8-9-10-11-12-13-14-15 ਤੇਰੇ ਇਹਨੇ ਮੈਂ ਕੱਢ ਲੈਣੇ 16-17-18-19-20-21-22-23 ਹੁਣ ਨਹੀਂ ਮੈਂ ਕੱਢਣੇ ਖਲੀਆਂ ਪੈਣੀਆਂ ਮੈਂ ਤਾਂ 3 ਵੱਧ ਮਾਰੇ ਅੱਜ ਮੈਂ ਉਂਝ 30 ਕਰ ਸਕਦਾ ਮੈਂ ਕਿਹਾ ਪਹਿਲਾਂ ਦੇਣਾ ਕਿਤੇ ਖਲੀਆਂ ਨਾ ਪੈਣ ਕੰਮ ਵੀ ਕਰਨਾ ਜਿੱਤ ਗਿਆ ਨਹੀਂ ਮੈਂ ਵਿਨ ਬਸ ਮੈਂ ਤਕਰੀਬਨ ਜ਼ਿੰਦਗੀ 'ਚ ਪਹਿਲੀ ਵਾਰ ਆਹ ਕੰਮ ਕੀਤਾ ਆਹ ਬੰਦਾ ਰੋਜ਼ ਕਰਦਾ ਰੋਜ਼ ਆਹ ਜਿਹੜਾ ਇਹ ਵੀ ਕਰਦੇ ਥੋੜ੍ਹਾ ਬਹੁਤਾ ਤਿਆਰ ਰੋਜ਼ ਕਰਦਾ ਮੈਂ ਹੋਰ ਕੱਢ ਸਕਦਾ ਪਰ ਮੇਰੀ ਬੱਸ ਹੋ ਗਈ ਮੈਂ ਤਾਂ ਹਟਿਆ
क्योंकि मैं पहले दिन कढ़े ना बाकी मैं कड हो सकदा फिर मैं विन किया वे दिन कढ़े ने दस वे दस कढ़े समझ ला मैं तेई है तेती कर ले वे भी कढ़े ना दस मैं वे तो मेरा जोर रखने मैं आज पाँह कड़ लेने छोटे वाले के ये हौला ही बाकी दूसरा वाक्य बदनी है तो रोज़ जो बंदा कड़ता ये को नहीं निकले तो फिर मैं विन हो गया कि नहीं हो गया अगर ये ही कर देने वीडियो का एंड अगर आपको हमारी आज की वीडियो अच्छी लगी हो तो लाइक और सब्सक्राइब कर देना और बेल आइकन जरूर दबा देना ताकि आने वाली वीडियो का नोटिफिकेशन पहुंचे आपके पास सबसे पहले इंशाल्लाह मिलते हैं नेक्स्ट व्लॉग में अल्लाह हाफिज़ बाय बाय।